ਉਹ ਮੈਂ ਡਰਦਾ ਵਾ ਦੱਸਣ ਨੂੰ, ਲਾਈਕ ਇਟਸ ਐਂਬੈਰਸਿੰਗ ਇਨ ਦ ਕਮਿਊਨਿਟੀ ਦੈਟ ਮੈਂ ਦੱਸਣਾ ਨਹੀਂ ਮੇਰੇ ਵੀ ਅਸੌਲਟ ਹੋਇਆ ਵਾ, ਜਾਂ ਮੈਨੂੰ ਔਰ ਮੇਰੀ ਵਾਈਫ ਆਈ ਐਮ ਲਿਵਿੰਗ ਇਨ ਐਨ ਅਬਿਊਸਿਵ ਰਿਲੇਸ਼ਨਸ਼ਿਪ। ਤੁਸੀਂ ਪਹਿਲਾਂ ਪੁੱਛਣਾ ਵਾ ਐਮ ਆਈ ਅੰਡਰ ਅਰੈਸਟ, ਪਹਿਲੀ ਕੁਐਸਚਨ ਪੁੱਛਣਾ ਵਾ ਐਮ ਆਈ ਅੰਡਰ ਅਰੈਸਟ। ਜੇ ਉਹਨਾਂ ਨੇ ਕਿਹਾ ਨੋ ਯੂ ਆਰ ਨਾਟ ਅੰਡਰ ਅਰੈਸਟ, ਫਿਰ ਤੁਸੀਂ ਚੌਪੀ ਹੋਣਾ ਵਾ, ਕੁਛ ਨਹੀਂ ਕਹਿਣਾ। ਤੁਸੀਂ ਕਹਿੰਦੇ ਓਕੇ ਆਈ ਚੂਜ਼ ਨਾਟ ਟੂ ਆਨਸਰ ਕੁਐਸਚਨਸ ਐਂਡ ਆਈ ਚੂਜ਼ ਟੂ ਲੀਵ ਨਾਓ। ਫਿਰ ਤੁਸੀਂ ਉਹਨੂੰ ਡੋਰ ਬੰਦ ਕਰਕੇ ਸ਼ਟ ਆਪਦਾ ਤੁਸੀਂ ਡੋਰ ਸ਼ਟ ਡਾਊਨ ਕਰਕੇ ਆਪਦਾ ਕੰਮ ਕਰ ਲਿਓ ਜਿਹੜਾ ਕਰਨਾ ਵਾ। ਪੌਲ, ਜਦੋਂ ਅਰੈਸਟ ਕਰ ਲਿਆ ਜਾਂਦਾ ਹੈ, ਚਾਰਜਿਸ ਲੱਗ ਜਾਂਦੇ ਨੇ, ਉਸ ਤੋਂ ਬਾਅਦ ਜੇ ਦੂਸਰਾ ਪਾਰਟਨਰ ਚਾਹੇ ਕਿ ਮੈਂ ਚਾਰਜਿਸ ਆਪਣੇ ਹੁਣ ਵਾਪਸ ਲੈਣੇ ਨੇ, ਉਹ ਆਪਣੇ ਆਪ ਲੈ ਸਕਦੇ ਨੇ, ਆਪਣੇ ਆਪ ਕਹਿ ਕੇ ਪੁਲਿਸ ਨੂੰ ਲੈ ਸਕਦੇ ਨੇ, ਉਹਦੇ ਵਿੱਚ ਵੀ ਲਾਇਰ ਦੀ ਜ਼ਰੂਰਤ ਪੈਂਦੀ ਹੈ। ਤਾਂ ਘਰ ਜਾ ਸਕਦਾ ਹੁੰਦਾ ਬੰਦਾ ਜੇ ਉਹਨੇ ਆਪਣਾ ਕੋਈ ਸਮਾਨ ਲੈਣਾ ਜਾਂ ਕੁਝ ਚੀਜ਼ਾਂ ਚੱਕਣੀਆਂ। one visit ਹੁੰਦੀ ਹੈ, one visit on a police officer in the presence of a police officer ਤੁਸੀਂ ਜਾ ਸਕਦੇ ਆ, ਪਰ ਉਹ ਤੋਂ ਬਾਅਦ ਨਹੀਂ ਜਾ ਸਕਦੇ। ਕੰਡੀਸ਼ਨ ਕਰਤੇ ਤੁਸੀਂ ਜੇਲ੍ਹ ਨਹੀਂ ਜਾਣਾ, ਪਰ ਅਗੇਨ ਉਹ ਰੈਕੋਰਡ ਹੁੰਦਾ ਵਾ। ਤੇ ਨੈਕਸਟ ਸਟੈਪ ਔਨ ਟਾਪ ਆਫ ਦੈਟ ਇਜ਼ ਜੇਲ। ਫਿਰ ਤੁਸੀਂ ਅਸਲੀ ਰੀਅਲ ਜੇਲ੍ਹ ਜਾ ਸਕਦੇ ਆ, ਪਰ ਵਿਦਿਨ ਜੇਲ੍ਹ ਤੁਹਾਡੇ ਹੋਰ ਵੀ ਸੈਂਟੈਂਸ ਹੁੰਦਾ ਵਾ। CSO ਹੋ ਸਕਦਾ, ਫੋਰ ਐਗਜ਼ਾਮਪਲ ਤੁਸੀਂ ਸੁਣਦੇ ਹੁੰਦੇ ਆ ਮੈਨੂੰ ਜੇਲ੍ਹ ਸੈਂਟੈਂਸ ਦਿੱਤੀ ਹੈ ਪਰ ਮੈਂ ਕਮਿਊਨਿਟੀ ਦੇ ਵਿੱਚ ਸਰਵ ਕੀਤਾ ਵਾ, ਐਂਡ ਦੈਟ ਇਜ਼ ਫੋਰ ਐਗਜ਼ਾਮਪਲ ਉਹਨਾਂ ਨੇ ਕਰਫਿਊ ਪਾ ਦੇਣਾ ਜਾਂ ਤੁਹਾਨੂੰ ਹਾਊਸ ਅਰੈਸਟ ਪਾ ਦੇਣਾ, ਪਰ ਤੁਹਾਨੂੰ ਨਹੀਂ ਜੇਲ੍ਹ ਜਾਣਾ ਪਿਆ, ਐਂਡ ਓਨਲੀ ਗੋ ਟੂ ਜੇਲ੍ਹ ਜੇ ਤੁਸੀਂ ਬ੍ਰੀਚ ਕੀਤਾ ਵਾ। ਪੱਖ ਨੂੰ ਮਿਲਦੀ ਹੈ ਆਵਾਜ਼, ਹੁੰਦਾ ਹੈ ਰੋਸ਼ਨੀ ਦਾ ਰੈਡ FM ਸੁਣ ਰਹੇ ਜੀ ਤੁਸੀਂ, ਰੋਸ਼ਨੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ। ਮੈਂ ਤੁਹਾਨੂੰ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਸਾਡੇ ਨਾਲ ਹਾਰਵਰਡ ਸਮਿਥ ਐਂਡ ਕੰਪਨੀ ਤੋਂ ਉਹਨਾਂ ਦੇ ਕ੍ਰਿਮੀਨਲ ਡਿਫੈਂਸ ਲਾਇਰ ਪੌਲ ਦੱਤ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅਸੌਲਟ ਕੀ ਹੁੰਦਾ, ਡੋਮੈਸਟਿਕ ਅਸੌਲਟ ਕੀ ਹੁੰਦਾ, ਕਿਉਂਕਿ ਕਈ ਵਾਰੀ ਆਪਾਂ ਨੂੰ ਇਸ ਚੀਜ਼ ਬਾਰੇ ਸਹੀ ਜਾਣਕਾਰੀ ਨਹੀਂ ਹੁੰਦੀ। ਕਈ ਵਾਰੀ ਇਹੀ ਨਹੀਂ ਪਤਾ ਹੁੰਦਾ ਕਿ ਜਦੋਂ ਇਸ ਤਰ੍ਹਾਂ ਦੀ ਜਦੋਂ ਕੰਡੀਸ਼ਨ ਪੈਦਾ ਹੋ ਜਾਂਦੀ ਹੈ ਫੈਮਿਲੀ ਦੇ ਵਿੱਚ, ਜਦੋਂ ਪੁਲਿਸ ਨੂੰ ਕਾਲ ਕੀਤਾ ਜਾਂਦਾ ਉਸ ਵੇਲੇ ਕਿਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਸੋ ਸਾਡੇ ਨਾਲ ਲਾਇਰ ਪੌਲ ਦੱਤ ਸ਼ਾਮਲ ਹੋ ਰਹੇ ਨੇ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ, ਕੁਝ ਸਵਾਲ ਜਵਾਬ ਪੁੱਛਾਂਗੇ ਕਿ ਕਿਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਮੇਰੇ ਨਾਲ ਸ਼ਾਮਲ ਹੋ ਚੁੱਕੇ ਨੇ ਪੌਲ ਦੱਤ ਜੀ। ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। ਸਤਿ ਸ਼੍ਰੀ ਅਕਾਲ, ਥੈਂਕ ਯੂ ਜੈਸਮੀਨ, ਥੈਂਕ ਯੂ ਫॉर ਹੈਵਿੰਗ ਮੀ। ਗੁੱਡ ਮਾਰਨਿੰਗ ਔਰ ਗੁੱਡ ਆਫਟਰਨੂਨ ਐਵਰੀਵਨ। ਥੈਂਕ ਯੂ। ਗੁੱਡ ਆਫਟਰਨੂਨ। ਪੌਲ, ਇੱਕ ਨਾ ਸਟਿਗਮਾ ਹੈ ਸਾਡੀ ਸੁਸਾਇਟੀ ਦੇ ਵਿੱਚ, ਹੁਣ ਜਿਵੇਂ ਆਪਾਂ ਵੀ ਗੱਲ ਕਰ ਰਹੇ ਹਾਂ ਡੋਮੈਸਟਿਕ ਅਸੌਲਟ ਦੀ ਗੱਲ ਕਰ ਰਹੇ ਹਾਂ, ਡੋਮੈਸਟਿਕ ਵਾਇਲੈਂਸ ਦੀ ਗੱਲ ਕਰ ਰਹੇ ਹਾਂ, ਹਮੇਸ਼ਾ ਦਿਮਾਗ ਦੇ ਵਿੱਚ ਗੱਲ ਆਉਂਦੀ ਹੈ ਵੀ ਵਿਮਨ ਨੇ ਕਾਲ ਕਰਨੀ ਹੈ ਤੇ ਮੈਨ ਅਰੈਸਟ ਹੋਊਗਾ। ਇਹ ਸਟਿਗਮਾ ਹੈਗਾ, ਪਰ ਤੁਸੀਂ ਲਾਇਰ ਹੋ, ਇੰਨੇ ਸਾਲਾਂ ਦਾ ਤੁਹਾਨੂੰ 50+ ਈਅਰਸ ਐਕਸਪੀਰੀਅੰਸ ਤੁਹਾਡੀ ਸਾਰੀ ਟੀਮ ਨੂੰ ਹੈਗਾ। ਬਹੁਤ ਸਾਰੇ ਕੇਸਿਸ ਤੁਸੀਂ ਇਸ ਤਰ੍ਹਾਂ ਦੇ ਵੀ ਵੇਖੇ ਹੋਣੇ ਆ ਜਿੱਥੇ ਵਿਮਨ ਵੱਲੋਂ ਡੋਮੈਸਟਿਕ ਅਸੌਲਟ ਕੀਤਾ ਜਾਂਦਾ। ਸੋ ਤੁਹਾਡਾ ਕੀ ਖਿਆਲ ਹੈਗਾ ਕਿ ਇਹ ਜਿਹੜਾ ਸਟਿਗਮਾ ਸੁਸਾਇਟੀ ਦੇ ਵਿੱਚ ਹੈ, ਇਹ ਕਿਉਂ ਹੈਗਾ? Stigma the heck, because asli, well, it just physical sense. Usually the man is bigger than the woman. Ito hunde ya, but I'm glad to see it got bring up kiya because batere apne case on the vi hai apne with the man in the relationship, the husband or boyfriend, could be the victim of the assault. The stigma the problem hundi ya. It doesn't even get to us because oh man ਡਰਦਾ ਵਾ ਦੱਸਣ ਨੂੰ, like it's embarrassing in the community that ਮੈਂ ਦੱਸਣਾ ਨਹੀਂ ਮੇਰੇ ਵੀ assault ਹੋਇਆ ਵਾ, ਜਾਂ ਮੈਨੂੰ ਔਰ ਮੇਰੀ wife I'm living in an abusive relationship, because you're right, 99% I'd say cases female is the victim. But ਆਪਣੇ ਹੁਣ law courts change ਵੀ ਹੁੰਦੇ ਆ, ਉਹ ਬਥੇਰੇ courts ਮੈਂ ਦੇਖਿਆ, ਮੈਂ example ਮੇਰੇ client ਆਏ ਹੋਏ ਆ because ਮੈਂ defense side ਕਰਦਾ, where I have the husbands but I also have the wives or girlfriends coming to me and saying ਮੈਂ victim ਆ, ਮੈਨੂੰ charge ਲੱਗੇ ਹੋਏ ਆ। ਤੇ ਉਸ time ਫਿਰ ਥੋੜੀ ਸਿਸਟਮ ਆਪਣੀ ਚੇਂਜ ਹੁੰਦੀ ਰਹਿੰਦੀ ਆ slowly but it will। ਤੇ same laws protect you if you're victimized. Again, apne side, the defense side, but we can, if you're charged with criminal offense, any criminal offense, but domestically it could be the woman, it could be the woman in that side, and hunda rendava, and same laws apply. ਪੌਲ, ਤੁਹਾਡੀ ਕਾਰਪੋਰੇਸ਼ਨ ਬਾਰੇ ਨਾ ਅਕਸਰ ਇਹ ਕਿਹਾ ਜਾਂਦਾ ਵੀ ਤੁਸੀਂ ਜਿਹੜੀ ਪ੍ਰੀ ਟਰਾਇਲ ਸਟੇਜ ਹੈਗੀ ਹੈ ਉਹਦੇ 'ਚ ਹੀ ਕੇਸ ਨੂੰ ਰਿਜ਼ੋਲਵ ਕਰ ਦਿੰਦੇ ਹੋ, ਅਤੇ ਜਿਹੜਾ ਕ੍ਰਿਮੀਨਲ ਹੈ ਉਹਦੀ ਜ਼ਿੰਦਗੀ ਕ੍ਰਿਮੀਨਲ ਚਾਰਜਿਸ ਕਰਕੇ ਬਰਬਾਦ ਹੋਣੋਂ ਬਚ ਜਾਂਦੀ ਹੈ। ਸੋ ਇਹਦਾ ਕੀ ਮੀਨਿੰਗ ਹੈਗਾ ਜੀ?
ਹਾਂਜੀ ਸੋ pre-trial stage means ਜਦੋਂ ਤੁਹਾਨੂੰ ਚਾਰਜ ਲੱਗਿਆ ਵਾ before it goes to court ਜਾਂ before trial ਜੇ trial ਤਾਂ ਉਹਨਾਂ ਨੇ ਫਿਰ ਉਸ ਟਾਈਮ ਦੇ ਵਿੱਚ ਜੱਜ ਨੇ ਡਿਸਾਈਡ ਕਰਨਾ ਵਾ ਆਪਾਂ ਉਹਨਾਂ ਨੇ ਕੇਸ ਦਿਖਾਉਣਾ ਵਾ ਉਹਨਾਂ ਦੇ ਜਿਹੜੀ ਪ੍ਰੋਸੀਕਿਊਸ਼ਨ ਹੈ ਉਹਨਾਂ ਨੇ ਆਪਦਾ ਕੇਸ ਦਿਖਾਉਣਾ ਵਾ ਆਪਾਂ ਆਪਦੀ ਡਿਫੈਂਸ ਕਰਨੀ ਆ ਅਤੇ ਫਿਰ ਜੱਜ ਦੀ ਉਹ ਡਿਸੀਜਨ ਹੁੰਦੀ ਹੈ ਜਿਹੜੇ ਪ੍ਰੀ-ਟ੍ਰਾਇਲ ਸਟੇਜ ਆ ਫਿਰ ਆਪਾਂ ਲੋਅਰ ਵਕੀਲਾਂ ਆਪਾਂ ਬਹੁਤ ਚਿਰ ਦੀ ਐਕਸਪੀਰੀਅੰਸ ਹੈਗੀ ਆ ਸੋ ਆਪਾਂ ਉਹਨਾਂ ਦਾ ਸਰਕਾਰੀ ਵਕੀਲ ਨੂੰ ਗੱਲ ਕਰਨੀ ਆ ਉਹਨਾਂ ਨੂੰ ਦੱਸਣਾ ਵਾ ਇਹ ਉਹਦੀ ਬੈਕਗਰਾਊਂਡ ਆ ਇਹਦੀ ਹਿਸਟਰੀ ਆ ਅਤੇ ਆਪਾਂ ਟਰਾਈ ਕਰਦੇ ਰਿਜ਼ੋਲਵ ਕਰਨਾ ਬਿਫੋਰ ਇਟ ਗੈਟਸ ਟੂ ਟਰਾਇਲ ਬਿਕੋਜ਼ ਉਦੋਂ ਆਪਾਂ ਟਰਾਇਲ ਤੱਕ ਬਥੇਰੇ ਕਰਦੇ ਆ ਪਰ ਕਈ ਕੇਸ ਹੈਗੇ ਆ ਦੈਟ ਮਾੜਾ ਮੋਟਾ ਗੱਲ ਹੋਊਗੀ ਪਰ ਆਪਾਂ ਫੈਸਲਾ ਅੰਦਰ ਕਰ ਸਕਦੇ ਹਾਂ ਫੈਮਿਲੀ ਦੇ ਵਿੱਚ ਕਰ ਸਕਦੇ ਹਾਂ ਪਹਿਲਾਂ ਹੀ ਕਾਉਂਸਲਿੰਗ ਸ਼ੁਰੂ ਕਰ ਸਕਦੇ ਹਾਂ ਜੇ ਬੰਦੇ ਨੂੰ ਪ੍ਰੋਬਲਮ ਜਾਂ ਵਿਕਟਮ ਦ ਕਲਾਇੰਟ ਨੂੰ ਪ੍ਰੋਬਲਮ ਹੈਗੀ ਆ ਅਗੇਨ ਬੋਏ ਔਰ ਦ ਮੇਲ ਔਰ ਫੀਮੇਲ ਜੇ ਉਹਨਾਂ ਦੀ ਕੋਈ ਪ੍ਰੋਬਲਮ ਆਪਾਂ ਐਡਰੈਸ ਕਰਦੇ ਹਾਂ ਬਿਫੋਰ ਦ ਟਰਾਇਲ ਸਟਾਰਟਸ ਜਾਂ ਜੇ ਐਲਕੋਹਲ ਦੀ ਪ੍ਰੋਬਲਮ ਆ ਜਾਂ ਕੋਈ ਵਾਇਲੈਂਸ ਦੀ ਐਂਗਰ ਮੈਨੇਜਮੈਂਟ ਦੀ ਉਹਨਾਂ ਦੀ ਕਾਉਂਸਲਿੰਗ ਮਿਲ ਸਕਦੀ ਆ ਅਤੇ ਆਪਾਂ ਪਹਿਲਾਂ ਕਰਕੇ ਪਹਿਲਾਂ ਕਰਾਊਨ ਨੂੰ ਦਿਖਾ ਕੇ ਫਿਰ ਇਲਾਜ ਹੋ ਸਕਦਾ out of court resolution for example peace bond ਹੋ ਸਕਦਾ ਫਿਰ ਤੁਹਾਨੂੰ criminal record ਨਹੀਂ ਮਿਲਣਾ ਅਤੇ ਆਪਾਂ ਕੰਟਰੋਲ ਕਰਦੇ ਹਾਂ ਫਿਰ so it's very important ਤੁਸੀਂ ਲੋੜ ਨਾਲ ਗੱਲ ਕਰੋ ਪਹਿਲਾਂ before ਵੇਟ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਰਟ ਨਹੀਂ ਆਉਂਦਾ ਟਰਾਇਲ ਨਹੀਂ ਆਉਂਦਾ ਜੇ ਤੁਹਾਡੀ ਪਹਿਲੀ ਕੋਰਟ ਡੇਟ ਨਹੀਂ ਆਉਂਦੀ ਪਹਿਲਾਂ ਹੀ ਜਦੋਂ ਤੁਹਾਡੀ ਚਾਰਜ ਲੱਗਿਆ ਉਦੋਂ ਗੱਲ ਕਰਨੀ ਆ ਉਦੋਂ ਫਾਇਦਾ ਹੁੰਦਾ ਵਾ ਉਦੋਂ ਆਪਾਂ ਸ਼ੁਰੂ ਕਰ ਦਿੰਦੇ ਹਾਂ ਪ੍ਰੋਗਰਾਮ ਤੁਸੀਂ ਆਪਾਂ ਦੇਖ ਲੈਂਦੇ ਛੇਤੀ ਕੀ ਪ੍ਰੋਬਲਮ ਆ ਕੀ ਆਪਾਂ ਐਡਰੈਸ ਕਰ ਸਕਦੇ ਹਾਂ ਫਿਰ ਉਹਨਾਂ ਦੀ ਪ੍ਰੋਸੀਕਿਊਸ਼ਨ ਸਾਈਡ ਦਿਖਾ ਕੇ ਉਹਨਾਂ ਨੂੰ ਦੱਸ ਕੇ ਦਿਸ ਇਜ਼ ਦਾ ਪ੍ਰੋਬਲਮ ਇਹ ਉਹਨਾਂ ਦਾ ਬੈਕਗਰਾਊਂਡ ਆ person that ਠੀਕ ਆ relationship in ਚੱਲਦੀ ਆ for example maybe the victim wants to continue the relationship so ਉਹ ਆਪਾਂ ਫਿਰ ਕਰਦੇ ਹਾਂ that ਤੁਸੀਂ ਸਾਨੂੰ ਥੋੜ੍ਹਾ ਟਾਈਮ ਦੇ ਦਿਓ ਆਪਾਂ ਕਾਉਂਸਲਿੰਗ ਕਰਾ ਦਿੰਦੇ ਹਾਂ ਉਹ ਫਿਰ ਉਹ ਓਪਨ ਵੀ ਆ ਬਿਕਾਜ਼ ਬਹੁਤ ਕੇਸਿਸ ਹੈਗੇ ਆ ਅਤੇ ਬਾਹਰ ਟਰਾਇਲ ਹੁੰਦਾ ਨਹੀਂ ਹੈਗਾ ਸੋ ਜਿਹੜੇ ਕੇਸ ਰਿਜ਼ੋਲਵ ਕਰ ਸਕਦੇ ਉਹਨਾਂ ਦੇ ਵੀ ਫਾਇਦਾ ਵਾ ਰਿਜ਼ੋਲਵ ਕਰਨ ਜੀ ਪੌਲ ਮੈਨੂੰ ਇਹ ਦੱਸੋ ਵੀ ਜਦੋਂ ਹੁਣ ਉਹ ਕੋਈ ਇਸ ਤਰ੍ਹਾਂ ਦਾ ਡੋਮੈਸਟਿਕ ਵਾਇਲੈਂਸ ਦਾ ਕੇਸ ਹੋਇਆ ਡੋਮੈਸਟਿਕ ਅਸੌਲਟ ਦਾ ਕੇਸ ਹੋਇਆ ਹਸਬੈਂਡ ਜਾਂ ਵਾਈਫ ਵਿੱਚੋਂ ਕਿਸੇ ਇੱਕ ਨੇ ਪੁਲਿਸ ਕਾਲ ਕਰ ਦਿੱਤੀ ਪੁਲਿਸ ਤੁਹਾਡੇ ਘਰ ਆ ਜਾਂਦੀ ਹੈ ਸੋ ਜਿਹਦੇ ਖਿਲਾਫ ਪੁਲਿਸ ਕਾਲ ਕੀਤੀ ਗਈ ਉਹਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਓਕੇ ਪਹਿਲੀ ਚੀਜ਼ ਹੁੰਦੀ ਆ ਦਿਸ ਇਜ਼ ਅ ਵੈਰੀ ਇੰਪੋਰਟੈਂਟ ਕੁਐਸਚਨ ਥੈਂਕ ਯੂ ਪਹਿਲੀ ਚੀਜ਼ ਹੁੰਦੀ ਆ ਯੂ ਹੈਵ ਟੂ ਮੇਕ ਸ਼ੋਰ ਦੈਟ ਤੁਸੀਂ ਪਹਿਲਾਂ ਪੁੱਛਣਾ ਵਾ ਐਮ ਆਈ ਅੰਡਰ ਅਰੈਸਟ ਪਹਿਲੀ ਕੁਐਸਚਨ ਪੁੱਛਣਾ ਵਾ ਐਮ ਆਈ ਅੰਡਰ ਅਰੈਸਟ ਜੇ ਉਹਨਾਂ ਨੇ ਕਿਹਾ ਨੋ ਯੂ ਨਾਟ ਅੰਡਰ ਅਰੈਸਟ ਫਿਰ ਤੁਸੀਂ ਚੌਪੀ ਹੋਣਾ ਵਾ ਕੁਛ ਨਹੀਂ ਕਹਿਣਾ ਤੁਸੀਂ ਕਹਿੰਦੇ ਓਕੇ ਆਈ ਚੂਜ਼ ਨਾਟ ਟੂ ਆਨਸਰ ਕੁਐਸਚਨਸ ਐਂਡ ਆਈ ਚੂਜ਼ ਟੂ ਲੀਵ ਨਾਓ ਫਿਰ ਤੁਸੀਂ ਉਹਨੂੰ ਡੋਰ ਬੰਦ ਕਰਕੇ ਆਪਦਾ ਤੁਸੀਂ ਡੋਰ ਸ਼ਟ ਡਾਊਨ ਕਰਕੇ ਆਪਦਾ ਕੰਮ ਕਰ ਲਿਓ ਜਿਹੜਾ ਕਰਨਾ ਵਾ ਅਤੇ ਜੇ ਤੁਸੀਂ ਉਹ ਕਹਿੰਦੇ ਯੈਸ ਯੂ ਆਰ ਅੰਡਰ ਅਰੈਸਟ ਫਿਰ ਇੱਕ ਹੀ ਚੀਜ਼ ਹੈਗੀ ਹੈ ਸਾਇਲੈਂਸ ਚੁੱਪ ਨਥਿੰਗ ਕੁਛ ਨਹੀਂ ਕਹਿ ਸਕਦੇ ਇਟਸ ਵੈਰੀ ਇੰਪੋਰਟੈਂਟ ਬਹੁਤ ਲੋਕਾਂ ਮੇਰੇ ਐਗਜ਼ਾਮਪਲਸ ਆਈਵ ਓਵਰ ਦ ਈਅਰਸ ਬਹੁਤ ਚਿਰ ਦਾ ਕਰਦਾ ਦਿਸ ਦ ਬਿਗੇਸਟ ਪ੍ਰੋਬਲਮ ਇਜ਼ ਤੁਸੀਂ ਉਹ ਕਹਿ ਦਿੰਦੇ ਆ ਤੁਸੀਂ ਕੁਛ ਕਹਿਣਾ ਵਾ ਤੁਸੀਂ ਸੋਚਣ ਮੈਂ ਕੁਛ ਕਹਿ ਸਕਦਾ ਇਟਸ ਨੈਵਰ ਯੂਜ਼ਡ ਫੋਰ ਯੂ ਇਨ ਯੂਰ ਇੰਟਰਸਟ ਤੁਹਾਡੇ ਅਗੇਂਸਟ ਯੂਜ਼ ਹੁੰਦਾ ਵਾ ਸੋ ਬੈਸਟ ਆਪਸ਼ਨ ਹੈਗੀ ਆ ਚੁੱਪ ਹੀ ਰਹੋ ਅਤੇ ਉਹਨਾਂ ਨੇ ਤੁਹਾਨੂੰ ਲੋਇਰ ਦਵਾ ਦੇਣਾ ਤੁਸੀਂ ਕਹਿ ਦਿਓ ਓਕੇ ਲੋਇਰ ਲੈਣਾ ਦੈਟਸ ਇਟ ਐਂਡ ਪਰ ਹੋਰ ਨਹੀਂ ਕੁਛ ਨਹੀਂ ਆਨਸਰ ਕਰਨਾ ਵਾ ਈਵਨ ਸਿੰਪਲ ਕੁਐਸਚਨਸ ਈਜ਼ੀਐਸਟ ਵੇ ਇਜ਼ ਜਸਟ ਸੇ ਆਈ ਜਸਟ ਨੋ ਕੌਮੈਂਟ ਉਹ ਤੁਹਾਨੂੰ ਕੰਪੈਲ ਨਹੀਂ ਕਰ ਸਕਦੇ ਕਿ ਤੁਹਾਨੂੰ ਕਹਿ ਨਹੀਂ ਸਕਦੇ ਕਿ ਤੁਸੀਂ ਦੱਸੋ ਕਿ ਕੀ ਹੋਇਆ ਸੀਗਾ ਜਾਂ ਕਿਵੇਂ ਹੋਇਆ ਸੀਗਾ ਨੋ ਐਬਸੋਲੂਟਲੀ ਨਾਟ ਉਹ ਕਰ ਸਕਦੇ ਪੁੱਛ ਸਕਦੇ ਆ ਪਰ ਤੁਹਾਨੂੰ ਕੰਪੈਲ ਨਹੀਂ ਕਰ ਸਕਦੇ ਇਟਸ ਨਾਟ ਯੂਰ ਐਂਡ ਉਹ ਤੁਸੀਂ ਨਾ ਸੋਚੋ ਜੇ ਮੈਂ ਨਹੀਂ ਕੁਛ ਕਿਹਾ ਮੈਂ ਫਿਰ ਉਹਨੂੰ ਸਮਝਣਾ ਮੈਂ ਗਿਲਟੀ ਆ ਜੇ ਮੈਂ ਕੁਛ ਕੀਤਾ ਤੁਸੀਂ ਤਾਂ ਕਹਿ ਦੋ ਨੋ ਕੌਮੈਂਟ ਬਿਕਾਜ਼ ਉਸ ਇਹ ਟਾਈਮ ਨਹੀਂ ਹੈਗਾ ਤੁਹਾਡੀ ਸਟੋਰੀ ਦੱਸਣ ਨੂੰ ਬਾਅਦ 'ਚ ਟਾਈਮ ਹੈਗਾ ਜਦੋਂ ਵਕੀਲ ਹੈਗਾ ਵਾ ਜਦੋਂ ਤੁਸੀਂ ਉਹਨਾਂ ਨਾਲ ਪ੍ਰੋਪਰਲੀ ਇਹ ਤਾਂ ਤੁਹਾਡੇ ਰਿਪੋਰਟ ਦੇ ਵਿੱਚ ਲਿਖਣੀ ਆ ਉਹਨਾਂ ਨੇ ਟੂਸ ਕਰਨੀ ਉਹਦੀ ਜੋਬ ਹੀ ਹੈਗੀ ਹੈ ਚਾਰਜ ਕਰਨ ਨੂੰ ਇਫ ਦੇਰਸ ਮੈਰਿਟ ਟੂ ਦ ਚਾਰਜਸ ਸੋ ਇਟਸ ਨਾਟ ਇਨ ਯੂਰ ਇੰਟਰਸਟ ਟੂ ਸੇ ਐਨੀਥਿੰਗ ਆਪਾਂ ਬਾਅਦ 'ਚ ਕਹਿ ਸਕਦੇ ਹਾਂ ਸਟੋਰੀ ਦੈਟਸ ਫਾਈਨ ਉਹ ਤਾਂ ਆਪਾਂ ਵੇਟ ਕਰਕੇ ਪ੍ਰੋਪਰ ਟਾਈਮ 'ਤੇ ਕਰੋਗੇ ਤੁਸੀਂ ਸਿਰਫ ਕਹਿਣਾ ਵਾ ਨੋ ਕੌਮੈਂਟ ਈਜ਼ੀ ਹੈ ਦੋ ਵਰਡਸ ਕਹਿ ਦਿਓ ਨੋ ਕੌਮੈਂਟ ਜਾਂ ਚੁੱਪ ਹੀ ਰਹਿ ਦਿਓ ਬਿਕਾਜ਼ ਆਈ ਆਲਵੇਜ਼ ਸੇ ਬਹੁਤ ਲੋਕਾਂ ਦੇ ਕੁਛ ਉਹ ਕਹਿੰਦੇ ਮੈਨੂੰ ਤਾਂ ਕੁਛ ਕਹਿਣਾ ਪੈਣਾ ਮੇਰੇ ਹਾਰਟ ਹੈ ਚੁੱਪ ਹੀ ਰਹਿਣ ਨੂੰ ਸੋ ਸੇ 2 words no comment ਅੱਛਾ ਪਾਲ ਤੁਸੀਂ ਕਿਹਾ ਵੀ ਜੇ ਇਹ ਸਵਾਲ ਤੁਸੀਂ ਪਹਿਲਾਂ ਪੁੱਛਣਾ ਵੀ ਐਮ ਆਈ ਅੰਡਰ ਅਰੈਸਟ ਜੇ ਉਹ ਕਹਿੰਦੇ ਨੇ ਨੋ ਤਾਂ ਫਿਰ ਤੁਸੀਂ ਓਬਲੀਗੇਸ਼ਨ ਨਹੀਂ ਹੈਗੀ ਤੁਸੀਂ ਡੋਰ ਬੰਦ ਕਰਕੇ ਜਾ ਸਕਦੇ ਹੋ ਤੁਸੀਂ ਕੋਈ ਸਵਾਲ ਦਾ ਆਨਸਰ ਨਹੀਂ ਦੇਣਾ ਹਾਂਜੀ ਦੈਟਸ ਕਰੈਕਟ ਓਕੇ ਅਤੇ ਜੇ ਉਹ ਕਹਿੰਦੇ ਨੇ ਕਿ ਅੰਡਰ ਅਰੈਸਟ ਤੁਸੀਂ ਹੈਗੇ ਹੋ ਫਿਰ ਤੁਹਾਡੀ ਮਰਜ਼ੀ ਹੈ ਤੁਸੀਂ ਮਤਲਬ ਤੁਸੀਂ ਇਹ ਰਿਕਮੈਂਡ ਕਰਦੇ ਹੋ ਕਿ ਕੋਈ ਆਨਸਰ ਨਹੀਂ ਦੇਣਾ ਤੁਹਾਡੇ ਕੋਲ ਐਗਜ਼ਾਮਪਲਸ ਹੋਣਗੀਆਂ ਪੌਲ
ਜਿੱਥੇ ਕਿਸੇ ਨੇ ਆਨਸਰ ਦੇ ਤੇ ਆਪਣੀ ਪੂਰੀ ਸਟੇਟਮੈਂਟ ਉਦੋਂ ਹੀ ਦੱਸਦੀ, ਕੀ ਨੁਕਸਾਨ ਹੁੰਦਾ ਫਿਰ? ਉਹਨਾਂ ਨੂੰ ਹੀ ਨੁਕਸਾਨ ਹੁੰਦਾ ਵਾ ਬਿਕਾਜ਼ ਮੈਂ ਬਹੁਤ ਸਟੇਟਮੈਂਟ ਬੰਦੇ ਮੈਨੂੰ ਜਾਂ ਮੇਰੇ ਕਲਾਇੰਟ again come to me and say oh ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਮਾੜਾ ਮੋਟਾ ਕਿਹਾ ਸੀਗਾ and then the statement ਫਿਰ ਆ ਜਾਂਦੀ ਆ ਉਹ admit ਕੀਤਾ ਵਾ ਹਾਂ ਲੜਾਈ ਹੋਈ ਸੀਗੀ ਜਾਂ ਕੁਛ ਪ੍ਰੋਬਲਮ ਹੋਈ ਸੀਗੀ ਸੋ ਉਸ ਚੀਜ਼ਾਂ ਫਿਰ ਪ੍ਰੋਬਲਮ ਹੀ ਹੋ ਜਾਂਦੀ ਜਾਂ ਕਹਿ ਦਿੰਦੇ ਆ ਬਹੁਤ ਚਿਰ ਦਾ ਇਹ ਗੱਲ ਚੱਲਦੀ ਆ ਉਸ ਚੀਜ਼ਾਂ even though ਤੁਸੀਂ ਸੋਚਦੇ maybe ਇਸ ਚੀਜ਼ ਵਾਸਤੇ relevant ਨਹੀਂ ਹੈਗੀ we know that it is relevant because ਉਹਨਾਂ ਦਾ crown ਦੀ obligation ਹੈਗੀ ਹੈ approve ਤੁਹਾਨੂੰ ਕਰਨ ਨੂੰ against ਜਿਹੜੇ ਕੀ ਤੁਸੀਂ ਕੀ ਕੀਤਾ ਵਾ ਉਹਨਾਂ ਨੇ ਕਰਨਾ ਪੈਣਾ ਦਾ we call it the onus is on them so ਉਹਨਾਂ ਨੇ ਸਾਰਾ ਕੁਛ ਕਹਿਣਾ ਤੁਸੀਂ ਚੁੱਪ ਹੀ ਰਹਿਣਾ that's the best way to do it then they know nothing and then ਫਿਰ ਆਪਾਂ ਕੰਟਰੋਲ ਕਰ ਸਕਦੇ ਕੀ ਆਪਾਂ ਉਹਨੂੰ ਦੱਸਣਾ ਵਾ ਜੇ ਆਪਾਂ even if we're going to say anything because ਉਹਨਾਂ ਦਾ ਕੇਸ ਹੈਗਾ ਪ੍ਰੂਵ ਕਰਨ ਨੂੰ not the other way around okay Paul ਜਦੋਂ ਅਰੈਸਟ ਕਰ ਲਿਆ ਜਾਂਦਾ ਹੈ ਚਾਰਜਸ ਲੱਗ ਜਾਂਦੇ ਨੇ ਉਸ ਤੋਂ ਬਾਅਦ ਜੇ ਦੂਸਰਾ ਪਾਰਟਨਰ ਚਾਹੇ ਕਿ ਮੈਂ ਚਾਰਜਸ ਆਪਣੇ ਹੁਣ ਵਾਪਸ ਲੈਣੇ ਨੇ ਉਹ ਆਪਣੇ ਆਪ ਲੈ ਸਕਦੇ ਨੇ ਆਪਣੇ ਆਪ ਕਹਿ ਕੇ ਪੁਲਿਸ ਨੂੰ ਲੈ ਸਕਦੇ ਨੇ ਉਹਦੇ ਵਿੱਚ ਵੀ ਲਾਇਰ ਦੀ ਜ਼ਰੂਰਤ ਪੈਂਦੀ yes no you cannot take the charges back ਉਹ ਬਹੁਤ ਮੈਨੂੰ ਲੋਕ ਪੁੱਛਦੇ ਆ ਉਹ ਮਾੜੀ ਮੋਟੀ ਗੱਲ ਹੈਗੀ ਆ ਜਾਂ ਮੇਰੇ ਪਾਰਟਨਰ ਨੇ ਹੁਣ ਵਾਪਸ ਲੈਣਾ ਮੰਗਦੇ ਆ ਇੱਦਾਂ ਹੀ ਫੋਨ ਕਰਦੇ ਸੀ ਉਹਨਾਂ ਨੇ ਕੀ ਕਰ ਉਹਨਾਂ ਨੇ ਉੱਦਾਂ ਹੀ ਕਰ ਦੇਣਾ ਫੋਨ ਪੁਲਿਸ ਨੂੰ no police will I don't recommend that because when the police need a whole question puchne that person can also get charged with lying the first time or exaggerating the cost so it's better you get a lawyer government the case hon ban gaya when they charge you so police involvement hogi ਉਹਨਾਂ the government the case ਜਿਹੜੀ victim is just a witness in their case so it's best to get a lawyer can even sometimes the victims come to me ਉਹਨਾਂ ਨੇ ਵੀ ਮੈਨੂੰ services hire ਕਰਦੇ ਆ sometimes the accused person ਕਈ ਵਾਰੀ because you need a lawyer to guide you through the process now ਹੁਣ process ਸ਼ੁਰੂ ਹੋ ਗਿਆ ਉਸ ਟਾਈਮ ਦੇ ਵਿੱਚ lawyer ਨੂੰ ਚਾਹੀਦਾ ਵਾ to get you started and again ਆਪਾਂ ਛੇਤੀ ਨਿਵੇੜ ਸਕਦੇ ਹਾਂ but we have to get there's a process to do it ਜਦੋਂ ਬੱਚੇ ਇਨਵੋਲਵ ਹੁੰਦੇ ਆ ਪੌਲ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਉਦੋਂ ਸਿਨੈਰੀਓ ਕੁਝ ਡਿਫਰੈਂਟ ਹੁੰਦਾ yes that could be more aggravating factors ਇੱਕ ਚੀਜ਼ ਹੁੰਦੀ ਹੈ ਫਿਰ ਉਹਨਾਂ ਨੇ family ਜਿਹੜੀ ministry will get involved ਜੇ ਜਵਾਕਾਂ ਨੇ ਦੇਖਿਆ ਵਾ assault or there are children in the household ਜਿਹੜੀ ministry of children ਉਹਨਾਂ ਦੀ involvement ਹੋ ਸਕਦੀ ਆ ਤੇ ਉਹ ਸੀ ਜਿਹੜੇ government they look at the ਜਿਹੜਾ ਉਹਨਾਂ ਦਾ lawyer a domestic violence team ਉਹਨਾਂ ਦੇ lawyer ਦੇਖਦੇ ਹੁੰਦੇ ਆ that ਜਵਾਕਾਂ that's more aggravating more serious ਜੇ ਜਵਾਕ ਹੈਗੇ ਆ involved because the seriousness then now other people are looking at it and ਜਿਹੜੇ young persons are only ਮੰਗਦੇ ਆ to watch that so ਉਹ ਵੀ ਆਪਾਂ ਤਰੀਕਾ ਨਾਲ ਕਹੂਗਾ ਇੱਕ ਹੋਰ ਚੀਜ਼ ਹੁੰਦੀ ਆ then ਉਹਨਾਂ the condition ਵੀ ਪਾ ਦਿੰਦੇ ਆ that you cannot see your kids and that's very important because obviously ਬੱਚੇ ਦਾ ਆਪਣੀ life ਹੁੰਦੀ ਆ that you want to see them but ਜੇ ਉਹਨਾਂ ਨੇ ਉਸ condition like it doesn't mean that will last forever but you contact a lawyer that's the proper way to get the condition ਆਪਾਂ remove ਕਰ ਸਕਦੇ ਆ ਕੰਡੀਸ਼ਨਸ ਦੀ ਤੁਸੀਂ ਗੱਲ ਕੀਤੀ ਹੈ ਕੁਝ ਸਟੈਂਡਰਡ ਕੰਡੀਸ਼ਨਸ ਵੀ ਹੁੰਦੀਆਂ ਕਿ ਕਿੱਦਾਂ ਦੀਆਂ ਕੰਡੀਸ਼ਨਸ ਲੱਗ ਸਕਦੀਆਂ ਨੇ ਹਾਂਜੀ ਸਟੈਂਡਰਡ ਹੁੰਦੇ ਆ like you have to keep the peace report ਕਈ ਵਾਰੀ ਤੁਹਾਨੂੰ report ਕਰਨਾ ਪਊਗਾ to probation office no contact and no go ਉਹ ਤਾਂ always ਹੋਗੀ ਉਹ ਤੁਹਾਡੇ partner ਨਾਲ no contact ਹੋ ਸਕਦਾ ਤੇ ਤੁਸੀਂ ਕਰ ਨਹੀਂ ਜਾ ਸਕਦੇ ਉਹ ਜਿੰਨਾ ਚਿਰ ਕੇਸ ਨਹੀਂ ਫਿਨਿਸ਼ ਹੋਦਾ ਉਹ ਕੰਡੀਸ਼ਨ ਉਹਨਾਂ ਨੇ ਲਾਉਣੀ ਹੈ that standard again ਉਹ ਕੰਡੀਸ਼ਨ ਆਪਾਂ remove ਵੀ ਕਰ ਸਕਦੇ ਆ very quickly but lawyer ਹੀ ਕਰਦਾ ਹੁੰਦਾ ਵਾ we apply to vary the condition but again ਤੁਸੀਂ ਆਪ you have to abide by those conditions ਜਿੰਨਾ ਚਿਰ ਉਹ ਹੈਗੇ ਆ ਤੇ ਫਿਰ lawyer ਨਾਲ ਗੱਲ ਕਰਕੇ ਆਪਾਂ application ਬਥੇਰੇ ਕਰਦੇ ਹੁੰਦੇ ਆ every day to get conditions changed or removed from your conditions so all condition standard ਹੀ ਹੁੰਦੇ no contact no go it doesn't matter what you want it's conditions ਘਰ ਜਾ ਸਕਦਾ ਹੁੰਦਾ ਬੰਦਾ ਜੇ ਉਹਨੇ ਆਪਣਾ ਕੋਈ ਸਮਾਨ ਲੈਣਾ ਜਾਂ ਕੁਝ ਚੀਜ਼ਾਂ ਚੱਕਣੀਆਂ one visit ਹੁੰਦੀ ਹੈ one visit on a police officer in the presence of a police officer ਤੁਸੀਂ ਜਾ ਸਕਦੇ ਆ ਪਰ ਉਹ ਤੋਂ ਬਾਅਦ ਨਹੀਂ ਜਾ ਸਕਦੇ ਅਕਸਰ ਸੁਣਿਆ ਜਾਂਦਾ ਪੌਲ ਕਿ ਕੰਡੀਸ਼ਨਸ ਲੱਗ ਗਈਆਂ ਕਿਸੇ ਬੰਦੇ ਤੇ ਉਹ ਉਸ ਸਰਟਨ ਏਰੀਆ 'ਚ ਨਹੀਂ ਜਾ ਸਕਦਾ ਇੰਨੇ ਫੀਟ ਦੀ ਡਿਸਟੈਂਸ ਤੇ ਉਹਨੂੰ ਰਹਿਣਾ ਪਊ ਜਿਵੇਂ ਤੁਸੀਂ ਕਿਹਾ ਬੱਚਿਆਂ ਨੂੰ ਨਹੀਂ ਵੇਖ ਸਕਦਾ ਜੇ ਕੋਈ ਕੰਡੀਸ਼ਨਸ ਨਹੀਂ ਫੋਲੋ ਕਰਦਾ ਫਿਰ ਕੀ ਚਾਰਜਸ ਲੱਗ ਸਕਦੇ ਫਿਰ ਉਹਨਾਂ ਦੇ ਬ੍ਰੀਚ ਚਾਰਜ ਹੋ ਜਾਂਦਾ ਬ੍ਰੀਚ ਇਜ਼ ਵੈਰੀ ਸੀਰੀਅਸ ਅਗੇਨ ਬਿਕਾਜ਼ ਉਹ ਤੁਸੀਂ ਦਿਖਾਉਣੇ ਆ ਤੁਸੀਂ ਕੋਰਟ ਆਰਡਰ ਨਹੀਂ ਫੋਲੋ ਕਰ ਸਕਦੇ ਸੋ ਇਨ ਅ ਬ੍ਰੀਚ ਸਿਚੁਏਸ਼ਨ ਉਹਨਾਂ ਨੇ ਤੁਹਾਨੂੰ ਚੱਕ ਲੈਣਾ ਚਾਰਜ ਕਰ ਸਕਦੇ ਬ੍ਰੀਚ ਤੇ ਤੁਹਾਨੂੰ ਜੇਲ੍ਹ 'ਚ ਵੀ ਰੱਖ ਸਕਦੇ ਜਿੰਨਾ ਚਿਰ ਤੁਹਾਡੇ ਸਾਰਾ ਕੇਸ ਨਹੀਂ ਇਲਾਜ ਹੁੰਦੇ ਸੋ ਇਟਸ ਵੈਰੀ ਇੰਪੋਰਟੈਂਟ to get again a lawyer experienced lawyer to talk to you about or to the other side
ਕੀ ਹੋਇਆ ਕਿਉਂਕਿ ਕਈ ਵਾਰੀ ਬ੍ਰੀਚ ਉਹਨਾਂ ਨੇ ਤੁਹਾਨੂੰ ਪਤਾ ਹੀ ਆ ਬ੍ਰੀਚ ਉਹਨਾਂ ਨੇ ਮੈਨੂੰ ਚਾਰਜ ਕਰਨਾ ਪੁਲਿਸ ਨੇ ਫੋਨ ਆਇਆ ਪਰ ਤੁਸੀਂ ਉੱਥੇ ਨਹੀਂ ਸੀਗੇ ਤੇ ਉਹਨਾਂ ਨੇ ਵਾਰੰਟ ਨਾਓ ਹੁਣ ਕੱਢਿਆ ਹੋਇਆ ਵਾ ਤੁਹਾਡੇ ਅਰੈਸਟ ਲਈ ਸੋ ਵੈਨ ਦੇਅਰਸ ਅ ਵਾਰੰਟ ਬਿਫੋਰ ਯੂ ਟਰਨ ਯੂਰਸੈਲਫ ਇਨ ਟਾਕ ਟੂ ਅ ਲਾਇਰ will ਮੈਂ ਪਹਿਲਾਂ ਹੀ ਉਹਨਾਂ ਨੇ ਕੋਸ਼ਿਸ਼ ਕਰੂੰਗਾ ਸਾਰੇ ਐਗਰੀਮੈਂਟ ਕਰਨ ਨੂੰ ਸੋ ਯੂ ਡੋਂਟ ਸਟੇ ਇਨ ਜੇਲ ਸੋ ਦੈਟਸ ਇੰਪੋਰਟੈਂਟ ਪੀਸ ਬੌਂਡ ਕੀ ਹੁੰਦਾ ਪੌਲ ਪੀਸ ਬੌਂਡ ਇਜ਼ ਸੋ ਜੇ ਤੁਸੀਂ ਚਾਰਜ ਕੀਤਾ ਵਾ ਆਪਣੇ ਸੈਕਸ਼ਨ ਕ੍ਰਿਮੀਨਲ ਕੋਡ ਦੇ ਵਿੱਚ ਸੈਕਸ਼ਨ ਇੱਕ ਹੁੰਦੀ ਆ that you could agree that ਹਾਂ ਮੈਂ ਜਿਹੜਾ ਕੁਛ ਮੈਂ ਕੀਤਾ ਸੀਗਾ ਉਸ ਦਿਨ it caused fear for the other person but it's not a criminal charge so it's very good sometimes to do a peace bond because ਤੁਸੀਂ ਕਦੇ guilty ਨਹੀਂ ਕਹਿਣਾ ਤੁਸੀਂ ਕਹਿਣਾ ਨਹੀਂ ਮੈਂ guilty ਨਹੀਂ and it's not that ਉੱਦਾਂ ਨਹੀਂ ਤੁਸੀਂ ਕਹਿਣਾ ਨਹੀਂ ਹੈਗਾ ਕਹਿਣ ਦਾ ਮਤਲਬ ਹੈ ਕਿ if you don't say guilty in court they cannot use it against you for other things for example against your job against your work against your travel so peace bond is a good way to resolve these situations ਅੱਛਾ ਇੱਕ ਹੋਰ ਗੱਲ ਦੱਸੋ ਵੀ ਜਦੋਂ ਇਦਾਂ ਦੇ ਚਾਰजेस ਲੱਗ ਜਾਂਦੇ ਨੇ ਤਾਂ ਕੀ ਬਾਕੀ ਚੀਜ਼ਾਂ ਤੇ ਕਿਵੇਂ ਇਫੈਕਟ ਪੈਂਦਾ ਜੇ ਤੁਹਾਡਾ ਇਮੀਗ੍ਰੇਸ਼ਨ ਸਟੇਟਸ ਹੈਗਾ ਜਾਂ ਤੁਸੀਂ ਕੋਈ ਜੌਬ ਕਰ ਰਹੇ ਹੋਗੇ ਉਹਨਾਂ ਚੀਜ਼ਾਂ ਤੇ ਕੀ ਇਫੈਕਟ ਪੈਂਦਾ yeah that's a good question ਉਹ ਤਾਂ ਬਥੇਰੇ we call ancillary effects ਹੁੰਦੇ ਆ that for example ਤੁਸੀਂ ਸੋਚ ਲਓ ਮੈਂ ਉੱਥੇ ਜਾ ਕੇ guilty ਮੰਨ ਲਿਆ ਉਹਨਾਂ ਨੇ probation ਦਿੱਤਾ ਗੱਲ ਨਵੇੜ ਲਈ that's it it's not the end of it because ਫਿਰ ਤੁਹਾਡਾ record ਬਣ ਜਾਂਦਾ ਜਦੋਂ record ਬਣਿਆ then other agencies for example ਜੇ ਤੁਸੀਂ travel ਕਰਨਾ ਵਾ ਉਹਨਾਂ ਦੇ ਵੀ problems ਦੇ job market ਉਹਨਾਂ ਨੇ criminal record check ਕਰਨਾ ਵਾ ਉਹਨਾਂ ਨੇ ਦੇਖ ਲਈ ਤੁਹਾਡੇ ਕੋਲ ਲਕੀਰ ਹੈਗੀ ਆ for violence ਉਹਨਾਂ ਨੇ ਨਹੀਂ ਤੁਹਾਨੂੰ hire ਕਰਨਾ ਤੇ immigration status 100% they ਆਪਣੀ immigration board ਹੈਗੀ ਆ they can deport you so ਬਹੁਤ serious consequences ਹੋ ਸਕਦੇ ਆ ਜੇ ਤੁਸੀਂ ਨਹੀਂ properly deal ਕਰਦੇ ਤੁਹਾਡੇ defense ਨਾਲ Paul K files ਕੀ ਹੁੰਦੀਆਂ ਨੇ K files simply ਹੁੰਦੇ ਆ that if it's a domestic type file. So and the meaning ਕਿਉਂ ਉਹਨਾਂ ਨੇ K ਪਾਇਆ ਵਾ is because ਉਹਨਾਂ ਦੇ priority ਹੁੰਦੀ ਆ ਆਪਣੇ justice system ਦੇ ਵਿੱਚ that ਉਹਨਾਂ ਦੇ ਇਲਾਜ ਪਹਿਲਾਂ ਕਰਦੇ ਆ because families are at stake family ਦੀ pause essentially ਹੋਈ ਆ or partner remove ਹੋਇਆ ਕਰੋ so ਉਹਨਾਂ ਨੇ try ਕਰਨੀ K file resolve ਕਰਨੀ ਤੇ ਆਪਣੀ different court room ਹੈਗੇ ਆ especially domestic violence crown counsel ਟੀਮ ਹੁੰਦੀ ਆ ਉਹਨਾਂ ਦੇ ਓਨਲੀ ਜੌਬ ਹੈਗੀ ਆ K files ਨੂੰ ਡੀਲ ਕਰਨ ਨੂੰ ਸੋ ਉਹਨਾਂ ਦੇ ਆਪਾਂ ਉਹਨਾਂ ਨਾਲ ਪਹਿਲਾਂ ਗੱਲ ਕਰਕੇ ਅਗੇਨ ਪ੍ਰੀ ਟ੍ਰਾਇਲ ਦੇ ਵਿੱਚ ਟਰਾਈ ਕਰਦੇ ਆ ਉਹਨਾਂ ਨਾਲ ਇਲਾਜ ਕਰਨ ਨੂੰ ਜਿਹੜੀਆਂ K files ਆ ਉਹ ਡੋਮੈਸਟਿਕ ਅਸੌਲਟ files yes ਜੀ ਪੌਲ ਇਹ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਕੀਤੀਆਂ ਹੁਣ ਅਖੀਰਲੀ ਗੱਲ ਇਹ ਹੈਗੀ ਵੀ ਜਦੋਂ ਇਹ ਚਾਰजेस ਲੱਗ ਜਾਂਦੇ ਨੇ ਕੇਸ ਚੱਲ ਪੈਂਦਾ ਫਿਰ ਕੀ ਸਜ਼ਾ ਹੋ ਸਕਦੀ ਹੈ Okay, that's good. Yeah, ਜੇ ਤੁਸੀਂ on for example ਆਪਾਂ trial ਕੀਤਾ ਜਾਂ ਤੁਸੀਂ guilty ਮੰਨਣਾ ਜਾਂ for example ਬਹੁਤ evidence ਤੁਹਾਡੇ ਨਾਲ against ਹੈਗਾ ਵਾ ਜੇ ਆਪਾਂ ਉਸ route ਜਾਣਾ ਵਾ ਜਾਂ ਆਪਾਂ ਮੰਨਣਾ ਵਾ ਆਪਾਂ guilty ਆ ਫਿਰ ਬਹੁਤ sentence ਹੋ ਸਕਦੀ ਹੈ and it depends factors ਬਹੁਤ ਹੁੰਦੇ ਆ ਇੱਕ ਚੀਜ਼ ਹੁੰਦੀ ਹੈ ਤੁਹਾਡੇ ਕੋਲ previous ਕੋਈ record ਹੈਗਾ ਵਾ ਇੱਕ ਹੁੰਦੀ ਹੈ that ਤੁਸੀਂ ਤੁਹਾਡੀ ਏਜ ਕਿੰਨੀ ਹੈ ਤੁਹਾਡੀ ਹੋਰ ਸਰਕਮਸਟੈਂਸਿਸ ਕਿੰਨੀ ਹੈ ਤੁਸੀਂ ਕੰਮ ਕਰਦੇ ਨਹੀਂ ਕੰਮ ਕਰਦੇ ਤੁਹਾਡੇ ਫੈਮਿਲੀ ਦਾ ਉਹਨਾਂ ਦੀ ਰੋਲ ਕੀ ਆ ਤੁਹਾਡੀ ਲਾਈਫ ਦੇ ਵਿੱਚ ਉਹ ਮੰਗਦੇ ਆ ਉਹ ਉਹਨਾਂ ਦੀ ਇੰਪੈਕਟ ਕਿੰਨੀ ਸੀਗੀ ਉਸ ਚੀਜ਼ਾਂ ਫਿਰ ਡਿਪੈਂਡਿੰਗ ਔਨ ਦੈਟ ਆਪਾਂ ਯੂ ਕੈਨ ਗੈਟ ਫੋਰ ਐਗਜ਼ਾਮਪਲ ਤੁਸੀਂ ਯੂ ਕੈਨ ਗੈਟ ਅ ਡਿਸਚਾਰਜ ਵੇਅਰ ਦ ਜੱਜ ਨੇ ਕਿਹਾ ਵਾ ਹਾਂ ਤੁਸੀਂ ਗਿਲਟੀ ਆ ਪਰ ਮੈਂ ਤੈਨੂੰ ਮਾਫੀ ਦੇਣਾ ਮੈਂ ਤੈਨੂੰ ਤੁਹਾਡੀ ਇਲਾਜ ਕੋਈ ਲਕੀਰ ਨਹੀਂ ਪਾਉਣੀ ਤੁਹਾਡੇ ਸੈਂਟੈਂਸ ਦੇ ਉੱਤੇ then the next stage is anything above that for next step ਹੁੰਦੀ ਹੈ probation ਮਿਲ ਸਕਦੇ ਆ similar to condition ਪਾ ਦੇਣੀ ਆ but as long as ਤੁਸੀਂ condition ਕਰਦੇ ਤੁਸੀਂ ਜੇਲ੍ਹ ਨਹੀਂ ਜਾਣਾ but again ਉਹ record ਹੁੰਦਾ ਵਾ ਤੇ next step on top of that is jail ਫਿਰ ਤੁਸੀਂ ਅਸਲੀ real jail ਜਾ ਸਕਦੇ ਆ but within jail ਤੁਹਾਡੇ ਹੋਰ ਵੀ sentence ਹੁੰਦਾ ਵਾ CSO ਹੋ ਸਕਦਾ for example ਤੁਸੀਂ ਸੁਣਦੇ ਹੁੰਦੇ ਆ ਮੈਨੂੰ jail sentence ਦਿੱਤੀ ਆ ਪਰ ਮੈਂ community ਦੇ ਵਿੱਚ serve ਕੀਤਾ ਵਾ and that is for example ਉਹਨਾਂ ਨੇ curfew ਪਾ ਦੇਣਾ ਜਾਂ ਤੁਹਾਨੂੰ house arrest ਪਾ ਦੇਣਾ ਪਰ ਤੁਹਾਨੂੰ ਨਹੀਂ jail ਜਾਣਾ ਪਿਆ and only go to jail ਜੇ ਤੁਸੀਂ breach ਕੀਤਾ ਵਾ ਤੇ ਉਸ ਤੋਂ ਬਾਅਦ ਫਿਰ then it's just jail or like real jail basically ਜੇ ਤੁਸੀਂ ਉੱਥੇ ਜਾਣਾ ਵਾ and ਉਹ depend on ਕਿੰਨੀ serious ਤੁਹਾਡੀ sentence ਆ ਤੇ ਤੁਹਾਡਾ record ਕਿਵੇਂ ਆ past record well ਆਪਾਂ ਗੱਲ ਕੀਤੀ ਵੀ ਜਿਹੜਾ ਬੰਦਾ ਕਾਲ ਕਰ ਦਿੰਦਾ ਹੈ ਨਾ ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਜਿਹਨੇ ਹੁਣ ਕਾਲ ਕੀਤੀ ਹੈ ਜਿਹੜੇ ਬੰਦੇ ਨੇ ਕਾਲ ਕੀਤੀ ਜਿਹਦੇ ਨਾਲ ਅਸੌਲਟ ਹੋਇਆ ਉਹਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ Okay, so they'll look at actually ਤੁਸੀਂ ਝੂਠ ਨਹੀਂ ਬੋਲਣਾ you have to be honest ਕੀ ਹੋਇਆ ਸੀਗਾ you have to know that ਜਿਹੜਾ ਕੁਛ ਤੁਸੀਂ ਕਿਹਾ ਵਾ will be used will be recorded so they can use that or ਬਾਅਦ use ਕਰ ਸਕਦੇ ਜੇ ਤੁਸੀਂ mind change ਕਰਨਾ ਵਾ ਜਾਂ for example ਉਹਨਾਂ ਨੇ ਉਸ statement is recorded so you can never change that statement number two is
you have victim services options if ਜੇ ਤੁਸੀਂ feel like oh ਮੈਂ ਹੁਣ ਰਿਪੋਰਟ ਕੀਤਾ ਕੋਈ ਮੈਨੂੰ ਹੈਲਪ ਨਹੀਂ ਕਰਦਾ ਉਹਨਾਂ ਨੇ ਵਿਕਟਮ ਸਰਵਿਸਿਜ਼ ਡਿਪਾਰਟਮੈਂਟ ਹੈਗੀ ਆ ਤੁਹਾਨੂੰ ਹੈਲਪ ਕਰ ਸਕਦੇ ਆ ਕਿਸੇ ਉਹਨਾਂ ਨੇ ਤੁਹਾਨੂੰ ਕੇਸ ਵਰਕਰ ਦੇ ਦੇਣਾ ਤੇ ਕੇਸ ਵਰਕਰ ਨਾਲ ਗੱਲ ਕਰਨੀ ਆ ਤੁਸੀਂ they'll tell you ਤੁਹਾਡਾ ਪਾਰਟਨਰ ਦਾ ਨੈਕਸਟ ਕੋਰਟ ਡੇਟ ਕਦੋਂ ਆ ਉਹਨਾਂ ਨੇ ਕੀ ਹੋਣਾ ਵਾ what ਉਹਨਾਂ ਦੀ ਸੈਂਟੈਂਸ ਕੀ ਆ ਕਈ ਵਾਰੀ they'll ask you for a victim impact statement ਉਹ ਡਾਕੂਮੈਂਟ ਹੁੰਦੀ ਹੈ ਤੁਸੀਂ ਦੱਸ ਸਕਦੇ ਆ ਤੁਹਾਡੇ ਚਾਂਸ ਹੈਗਾ ਦੱਸਣ ਨੂੰ ਕੀ ਮੇਰੇ ਅਫੈਕਟ ਕਿਵੇਂ ਹੋਇਆ ਲਾਈਫ ਦੇ ਵਿੱਚ but remember everything you say has an impact for other things so you have to be careful you're telling the truth and you know that what you're saying ਤੁਸੀਂ mean ਕਰਦੇ ਆ ਅੱਛਾ ਜਿਹੜਾ ਡੋਮੈਸਟਿਕ ਅਸੌਲਟ ਚਾਰजेस ਹੈਗੇ ਆ ਉਹ ਡਿਵੋਰਸ ਜਾਂ ਫੈਮਿਲੀ ਲਾ ਪ੍ਰੋਸੀਡਿੰਗਸ ਨੂੰ ਕਿਵੇਂ ਇੰਪੈਕਟ ਕਰਦੇ ਆ For example, divorce, if you have a assault record, a record of the custody de vich ho sakta judge ne family court judge for example will say well you have a record there ko record hega wa for assault ਉਹਨਾਂ ਨੇ ਤੁਹਾਨੂੰ custody issues affect ਕਰ ਸਕਦੇ easily ਕਰ ਸਕਦੇ so any record ਤੇ especially if your partner ਨੇ ਕਿਹਾ ਬਾਅਦ ਚ ਕਿਹਾ ਵਾ ਹਾਂ ਇਹ violent person ਆ ਜਦੋਂ ਇਹ alcohol look at ਇਹਦੇ ਕੋਲ record ਵੀ ਹੈਗਾ ਵਾ ਤੇ ਉਹਨਾਂ ਨੇ ਤੁਹਾਨੂੰ custody ਦੇਣੀ ਨਹੀਂ ਹੈਗੀ ਜਵਾਕਾਂ ਵਾਸਤੇ so it's very important it could cause you family issues in family proceedings so you need to defend your actions fully the dusri je immigration the it could cause you again deportation so a bahut affect ਹੁੰਦੇ ਬਾਹਰੋਂ but in the family context ਉਹ ਤਾਂ ਬਹੁਤ ਹੁੰਦਾ ਵਾ that ਲੋਕ ਸੋਚਦੇ ਆ ਮੇਰਾ ਰੈਕਰਡ ਮੈਂ ਉਹ ਤਾਂ ਇਲਾਜ ਹੋ ਗਿਆ ਬਹੁਤ ਚਿਰ ਹੋ ਗਿਆ but if it's against that person family court judge ਨੇ ਦੇਖਣਾ ਵਾ ਉਹਨੇ use ਕਰਨਾ against you so it's a big problem ਜੇ ਤੁਸੀਂ ਨਹੀਂ ਪਹਿਲਾਂ ਤੋਂ ਸ਼ੁਰੂ ਤੋਂ ਔਰ ਤੋਂ ਡੀਲ ਨਹੀਂ ਕੀਤਾ ਸੋ ਬੱਚਿਆਂ ਦੀ ਜਿਹੜੀ ਕਸਟਡੀ ਦੀ ਗੱਲ ਹੁੰਦੀ ਹੈ ਜਦੋਂ ਇਦਾਂ ਦਾ ਕੇਸ ਚੱਲ ਪੈਂਦਾ ਫਿਰ ਕਸਟਡੀ ਦਾ ਕੀ ਹਿਸਾਬ ਕਿਤਾਬ ਹੁੰਦਾ ਪੌਲ ਬੱਚੇ ਕਿਹਦੇ ਕੋਲ ਰਹਿੰਦੇ ਨੇ ਜਦੋਂ ਇਹ ਕੇਸ ਹੁੰਦਾ ਵਾ ਜੇ ਥੋੜਾ domestic charge ਲੱਗਿਆ ਵਾ ਉਹਨਾਂ ਦੇ ਤੁਹਾਡੀ ਪਾਰਟਨਰ ਨਾਲ ਜਿਹੜਾ ਵਿਕਟਮ ਆ ਉਹਨਾਂ ਨਾਲ ਰਹੂਗਾ they will stay with them victim ਨਾਲ ਰਹੂਗਾ and the ministry will be involved and ministry ਨੇ ਕਹਿਣਾ ਵਾ ਜੇ ਤੁਸੀਂ ਉੱਥੇ ਮੁੜ ਕੇ ਦੇਖਣਾ ਵਾ ਉਹਨਾਂ ਨੇ ਤੁਹਾਨੂੰ ਸਟੈਪਸ ਟੇਕੀ ਉਹਨਾਂ ਨੇ make sure ਕਰਨਾ safety plan ਦੇਖਣਾ ਵਾ ਦਿਖਾਉਣਾ ਵਾ that ਜੇ ਤੁਸੀਂ ਮੁੜ ਕੇ ਜਾਣਾ ਵਾ obviously condition ਵੀ change ਕਰਾਉਣੀ ਪੈਣੀ criminal court ਤੋਂ ਪਰ ਉਹ ਵੀ ਉਹਨਾਂ ਨੇ ਦੇਖਣਾ ਵਾ that you have to follow our safety plan that for example ਤੁਸੀਂ ਘਰੇ ਜਾ ਕੇ ਪੀ ਨਹੀਂ ਸਕਦੇ ਤੁਸੀਂ counseling ਲੈਣੀ ਆ ਉਸ ਚੀਜ਼ਾਂ ਤੁਹਾਨੂੰ follow ਕਰ ਸਕਦੇ so ministry will get involved and the criminal courts are involved so we have to navigate through all of that ਬੱਚਿਆਂ ਦੀ ਸੇ ਮੈਟਰ ਕਰਦੀ ਹੈ ਬੱਚਿਆਂ ਨੂੰ ਪੁੱਛ ਸਕਦੇ ਨੇ ਉਹ ਬੱਚੇ depending on the age ਕਈ ਵਾਰੀ ਬੱਚੇ ਜੇ ਉਹਨਾਂ ਨੇ witness ਕੀਤੀ ਹੈ for sure ਉਹਨੂੰ ਪੁੱਛੋਗੇ ਤੇ ਉਹ ਕੋਰਟ ਤੇ ਵੀ ਲੈ ਕੇ ਜਾ ਸਕਦੇ ਟ੍ਰਾਇਲ ਵੀ ਕਰ ਸਕਦੇ ਕੋਈ ਏਜ ਲਿਮਿਟ ਹੁੰਦੀ ਹੈ age limit there's not an age limit depending on ਉਹਨਾਂ ਦੀ maturity level ਕੀ ਹੁੰਦੀ ਆ ਪਰ ਜੇ young person usually anything under like 10 or 12 years old ਉਹਨੇ ਨਹੀਂ ਉਹਨਾਂ ਨੇ ਕੋਰਟ ਤੇ ਲੈ ਕੇ ਨਹੀਂ ਜਾਣਾ ਪਰ ਉਹ ਪੁੱਛਦੇ ਤਾਂ ਸਾਰਿਆਂ ਨੂੰ ਪੁੱਛਦੇ ਆ anything in closing Paul I just I can't stress ਉਹ ਬਹੁਤ important ਹੁੰਦਾ ਜੇ ਤੁਸੀਂ ਚਾਰਜ ਲੱਗਿਆ ਵਾ ਤੁਹਾਨੂੰ ਜਾਂ you want to understand you need to get a lawyer. A lawyer is very important. We're there to help you up on potato case ਲੜਾਇਆ about domestic violence there and both stage ਹੁੰਦੇ ਆ that you could do it without a criminal record ਤੇ ਇਲਾਜ ਤੁਸੀਂ ਨਹੀਂ ਕੀਤਾ the consequence is very serious. So you need to get a lawyer. And I always say, like, better call Paul. That's it. So you just call a lawyer and get with it. Get your advice so you know, because you cannot say that ਮੈਨੂੰ ਪਤਾ ਨਹੀਂ ਸੀਗਾ ਕੀ ਹੋਇਆ ਮੈਂ ਤਾਂ ਉੱਦਾਂ ਹੀ ਬਹੁਤ ਚਿਰ ਹੋ ਗਿਆ ਆਪਣੇ guilty ਮੰਨ ਲਿਆ ਹੁਣ ਤੁਸੀਂ ਮੈਨੂੰ ਡਿਪੋਰਟ ਕਰਨਾ ਮੰਗਦੇ ਆ ਜਾਂ ਤੁਸੀਂ ਮੈਨੂੰ ਅਲਾਉ ਨਹੀਂ ਕਰਦੇ US travel ਨੂੰ ਸੋ ਮੁੜ ਤੋਂ ਹੀ ਕਰਨਾ ਪੈਣਾ ਜੀ ਥੈਂਕ ਯੂ ਸੋ ਮਚ ਪੌਲ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ ਬਹੁਤ ਲੋਕਾਂ ਵਾਸਤੇ ਬੈਨੀਫਿਟ ਉਹਨਾਂ ਨੂੰ ਦੇ ਸਕਦੀ ਹੈ ਥੈਂਕ ਯੂ ਸੋ ਮਚ ਥੈਂਕ ਯੂ ਗਲੈਡ ਟੂ ਹੈਲਪ ਥੈਂਕ ਯੂ